राणा भगवंत मान पंजाब के नवे मुख्यमंत्री वजो सहुं चुक चुके ने ते नाल ही उन्होंने अपना अहुदा भी संभाल लिया है। पर भगवंत मान की इस गल ते आलोचना हो रही है कि उन्होंने शेरे पंजाब महाराजा रणजीत सिंह की तस्वीर नू मुख्यमंत्री दफ्तर दे विच उतरवा दिता है ते उन्हां दी थां ते डॉक्टर बी आर अंबेदकर अते शहीद आजम सरदार भगत सिंह की तस्वीर ला दिती है। दस दिए कि भाजपा के जनरल सकत्तर सुभाष शर्मा दे वल्लों ट्वीट किया गया है ते भगवंत मान ते ये इल्ज़ाम लाए गए ने कि उन्होंने ये तस्वीर उतरवा दिती है। दूजे पासे पंजाब लोक कांग्रेस ने भी ट्वीट करके यही कहा कि भगवंत मान ने मुख्यमंत्री बनदिया ही शेरे पंजाब महाराजा रणजीत सिंह की तस्वीर नू उतरवा दिता है। हालांकि इस गल की पुष्टि नहीं हुई हैगी कि वाकई ये तस्वीर उतरवाई गई है। सोशल मीडिया से भी इस गल नू लैके विवाद छिड़िया होया है। बहुत सारे लोग वीडियोज़ शेयर कर रहे हैं, फोटो शेयर कर रहे हैं, कंपैरिजन कर रहे हैं, कुछ कह रहे हैं कि यह दफ्तर होर है जिथे जी तस्वीर उतारी गई है, तस्वीर लगाई गई है नवी, तो कैबिनेट रूम के जिथे कैबिनेट मीटिंग होंगी है उत्थे दी तस्वीर महाराजा रणजीत सिंह दी है। पर हाले तक आम आदमी पार्टी ने इस ते स्पष्टीकरण नहीं दिता। तो दस दिए कि सवाल वड्डा पैदा हो रहा है कि की मुख्यमंत्री ने महाराजा रणजीत सिंह दी तस्वीर नू उतरवा दिता है। सोशल मीडिया से इस नू लैके जम के आलोचना भी हो रही है। भाजपा के जनरल सकत्तर सुभाष शर्मा ने भी इस ते सवाल चुके ने ते पंजाब लोक कांग्रेस ने भी इसकी आलोचना की है। आम आदमी पार्टी ने इस संबंधी हाले तक कोई स्पष्टीकरण नहीं दिता है। आम आदमी पार्टी के खिलाफ बलीएवाल जेडे प्रितपाल सिंह बलीएवाल ने स्पोक्सपर्सन ने पंजाब लोक कांग्रेस के उन्होंने कहा कि की तस्वीर उतारन लई दिल्ली तो हुक्म आए ने तां शेरे पंजाब महाराजा रणजीत सिंह की तस्वीर नू लैके विवाद पैदा हो गया है। सुभाष शर्मा ने जिहड़ा ट्वीट किया है भगवंत मान नू उस दे विच टैग भी किया है ते सुभाष शर्मा लिखते ने कि भगवंत मान जी CMO यानी कि चीफ मिनिस्टर ऑफिस के शहीद भगत सिंह अते बाबा साहेब डॉक्टर भीम राव अंबेदकर की तस्वीर लाना बहुत ही प्रशंसनीय है, पर शेरे पंजाब महाराजा रणजीत सिंह की तस्वीर नू हटाना ना सिर्फ इस महान शख्सियत का बल्कि पूरे पंजाब का अपमान है। तुसी तुरंत माफ़ी मंगो अते पूरे सम्मान दे नाल पूरे सन्मान दे नाल यह तस्वीर उस थां ते लाओ। पंजाब लोग कांग्रेस ने भी ट्वीट किया है। उन्होंने लिखा है कि रिमूविंग शेरे पंजाब महाराजा रणजीत सिंह पिक्चर फ्रॉम चीफ मिनिस्टर ऑफिस इज़ अनअक्सैप्टेबल। महाराजा रणजीत सिंह इज़ अ ग्रेट सिंबल ऑफ पंजाबीज प्राइड एंड करेज, नो बॉडी कैन टेक हिज प्लेस। तो दस दिए कि भगवंत मान ने हाले तक जिहड़े मुख्यमंत्री ने पंजाब दे जां आम आदमी पार्टी है उन्होंने इस ते हाले तक स्पष्टीकरण नहीं दिता है, पर इस गल की सच्चाई हाले सामने नहीं आई है। बहुत सारिया तस्वीर सोशल मीडिया से घूम रही ने तुहानू दिखाउण दा भी असीं कोशिश कर रहे हैं कि किस ढंग दे नाल ये जिहड़ी तस्वीर है ये कित्थे लगी हुई सी ते किस थां तो उतारी गई। हालांकि महाराजा रणजीत सिंह शेरे पंजाब दी दस दिए कि खालसा राज सिख राज करके उन्होंने जाणिया जाता है। किस ढंग दे नाल महाराजा रणजीत सिंह ने सिख राज नू कायम किया ते इस वेले प्रितपाल सिंह बलीएवाल पंजाब लोक कांग्रेस दे स्पोक्सपर्सन साढ़े नाल फोन लाइन ते मौजूद ने। बलीएवाल साहब असी आने हाँ तो तुहानू फोन नू लैना चाहुंदा जिस ढंग दे नाल ये तुसी ट्वीट भी किया है कि शेरे पंजाब महाराजा रणजीत सिंह की तस्वीर नू ला के डॉक्टर बी आर अंबेदकर की तस्वीर लाई गई है, शहीद आजम सरदार भगत सिंह की तस्वीर लाई गई है, की सच्चाई है इस गल दे विच? क्योंकि सोशल मीडिया से तो यह विवाद है पर आम आदमी पार्टी ने स्पष्टीकरण नहीं दिता। जी बलीवाल साहब देखो राणा जी गल यह है कि कल उन्होंने चार्ज लिया उन्होंने एक तस्वीर साझी की थी आपकी कुर्सी से बैठने तो बाद जी पिछे भीमराव अंबेदकर जी शहीद आजम भगत सिंह की तस्वीर लगी हुई थी। जी जी कोई इतराज नहीं साडे लई ओ भी बहुत ज्यादा सत्कार है उन्हें अपना पूरा पंजाब बाबा साहब का भी उन्होंने इनकार करता उन्हें शहीद आजम का करता जी। पर गल है कि जिन्हां ने पंजाब नूं बनाया महाराजा रणजीत सिंह होणा ने उन्होंने करके आपां उन्हां नूं शेरे पंजाब महाराजा रणजीत हमेशा
ਉਹਨਾਂ ਦੇ ਪਿੱਛੇ ਦਿਖਾਈ ਦਿੰਦੀ ਸੀ ਪਰ ਉਹ ਕੱਲ ਵਾਲੀ ਤਸਵੀਰ ਦੇ ਵਿੱਚ ਉਹ ਤਸਵੀਰ ਗਾਇਬ ਹੋ ਗਈ ਆ। ਸੋ ਇਹਦਾ ਜਵਾਬ ਉਹਨਾਂ ਨੂੰ ਪੁੱਛ ਰਹੇ ਹੋ, ਕਹਿੰਦੇ ਜੀ ਕੋਈ ਨਾ ਜੀ ਦੁਬਾਰਾ ਲਾ ਦਾਂਗੇ। ਪਰ ਇਹ ਇੱਕ ਹੁਣ ਇਹੀ ਪੁੱਛਣਾ ਚਾਹਾਂਗੇ, ਦਿੱਲੀਓ ਹੁਕਮ ਆਇਆ ਸੀ ਜਿਹੜੀ ਇਹਨਾਂ ਦੀ ਸੋਚ ਹੈਗੀ ਆ, ਕਿਉਂਕਿ ਦਿੱਲੀਓ ਸਰਕਾਰ ਚੱਲਦੀ ਆ। ਮੈਂ ਨੀ ਚਾਹੁੰਦਾ ਸੀ ਕਿ ਇੱਕ ਹਫ਼ਤਾ ਕੋਈ ਕਮੈਂਟ ਕਰਾਂ ਇਹਨਾਂ ਦੇ ਉੱਪਰ ਉਹਨਾਂ ਨੂੰ ਸਰਕਾਰ ਚਲਾਉਣ ਦੇ ਲਈ, ਪਰ ਜੇ ਤੁਸੀਂ ਸਾਡੇ ਮਹਾਰਾਜਾ ਸਾਹਿਬ ਦਾ ਕੇ ਜਿਹੜੇ ਮਹਾਰਾਜਾ ਰਣਜੀਤ ਸਿੰਘ ਨੂੰ ਪੂਰੀ ਦੁਨੀਆਂ ਜਾਣਦੀ ਆ, ਉਹਨਾਂ ਦੇ ਜਿਹਨਾਂ ਤੋਂ ਗੋਰੇ ਵੀ ਚੜਦੇ ਰਹੇ ਜਦ ਤੱਕ ਉਹ ਚਾਹੁੰਦੇ ਰਹੇ ਨੇ ਇੱਥੇ ਰਾਜ ਨਹੀਂ ਕਰ ਪਾਏ, ਆਪਾਂ ਉਹਨਾਂ ਦਾ ਅਪਮਾਨ ਕਰਨਾ ਸ਼ੁਰੂ ਕਰ ਦਾਂਗੇ, ਫਿਰ ਉਹ ਦਿੱਕਤਾਂ ਨੇ। ਉਹ ਪੰਜਾਬ ਐਜ਼ ਅ ਪੰਜਾਬੀ ਹੋਣ ਦੇ ਨਾਤੇ ਮੈਨੂੰ ਦੁੱਖ ਲੱਗਿਆ ਤੇ ਬਹੁਤ ਪੰਜਾਬੀਆਂ ਨੂੰ ਲੱਗਿਆ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੋਈ ਹੈ। ਜੀ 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 ਸਪਸ਼ਟੀਕਰਨ ਦੇਣ ਕਿਉਂ ਨਹੀਂ ਤੁਸੀਂ ਲਾਹੀ ਕਿਉਂ ਯਾਰ ਜੀ? ਬਾਬਾ ਸਾਹਿਬ ਦੀ ਵੀ ਤਸਵੀਰ ਲਾ ਦੋ, ਤੁਸੀਂ ਭਗਤ ਸਿੰਘ ਦੀ ਵੀ ਲਾ ਦੋ, ਤੁਸੀਂ ਕਿਸੇ ਦੀ ਵੀ ਲਾ ਦੋ, ਪਰ ਜਿਹੜੀ ਲੱਗੀ ਹੋਈ ਹੈ ਜਿਹਨੂੰ ਮਹਾਰਾਜਾ ਪੰਜਾਬ ਕਿਹਾ ਜਾਂਦਾ, ਸ਼ੇਰੇ ਪੰਜਾਬ ਕਿਹਾ ਜਾਂਦਾ, ਉਹਦਾ ਅਪਮਾਨ ਨਹੀਂ ਮੈਂ ਸਹਿ ਸਕਦਾ। ਬਿਲਕੁਲ, ਉਹਨਾਂ ਦੇ ਸ਼ਾਸਨ ਕਾਲ ਨੂੰ ਅੱਜ ਵੀ ਯਾਦ ਕੀਤਾ ਜਾਂਦਾ ਹੈ ਹਮੇਸ਼ਾ ਤੋਂ ਮਹਾਰਾਜਾ ਰਣਜੀਤ ਸਿੰਘ ਦੇ। ਬਲੀਵਾਲ ਸਾਹਿਬ, ਜਿਸ ਢੰਗ ਦੇ ਨਾਲ ਤੁਸੀਂ ਕਹਿ ਰਹੇ ਹੋ ਕਿ ਤੁਹਾਨੂੰ ਜੇ ਸ਼ਹੀਦ ਆਜ਼ਮ ਭਗਤ ਸਿੰਘ ਦੀ ਫੋਟੋ ਲੱਗਦੀ ਹੈ ਕੋਈ ਇਤਰਾਜ਼ ਨਹੀਂ, ਡਾਕਟਰ BR ਅੰਬੇਦਕਰ ਦੀ ਸਾਹਿਬ ਦੀ ਫੋਟੋ ਲੱਗਦੀ ਹੈ ਕੋਈ ਇਤਰਾਜ਼ ਨਹੀਂ, ਪਰ ਨਾਲ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਵੀ ਚਾਹੀਦੀ ਹੈ, ਇਹ ਕਹਿਣਾ ਚਾਹੁੰਦੇ ਹੋ ਤੁਸੀਂ? ਮੈਂ ਤਾਂ ਕਹਿੰਦਾ ਜਿੱਥੇ ਉਹ ਤਸਵੀਰ ਲੱਗੀ ਹੋਈ ਉੱਥੇ ਲੱਗੀ ਰਹੇ, ਤੁਸੀਂ ਸਰਕਾਰੀ ਦਫ਼ਤਰਾਂ 'ਚ ਨਹੀਂ ਲੱਗੀ ਮਹਾਰਾਜਾ ਰਣਜੀਤ ਸਿੰਘ ਦੀ, ਕੋਈ ਚੱਕਰ ਨਹੀਂ, ਉੱਥੇ ਤੁਸੀਂ ਬਾਬਾ ਸਾਹਿਬ ਦੀ ਲਵਾ ਦਿਓ, ਤੁਸੀਂ ਭਗਤ ਸਿੰਘ ਦੀ ਲਵਾ ਦਿਓ, ਤੁਸੀਂ ਗਾਂਧੀ ਜੀ ਦੀ ਲਵਾ ਦਿਓ, ਤੁਸੀਂ ਕਿਸੇ ਦੀ ਵੀ ਲਵਾ ਦਿਓ, ਪਰ ਜਿਹੜੀ ਕੁਰਸੀ ਦੇ ਮਗਰ ਮਹਾਰਾਜਾ ਰਣਜੀਤ ਸਿੰਘ ਦੀ ਤਸਵੀਰ ਲੱਗੀ ਨਾਲ ਦੋ ਤੁਸੀਂ ਦਾ ਹੋਰ ਲਾ ਦਿਓ, ਪਰ ਮਹਾਰਾਜਾ ਰਣਜੀਤ ਸਿੰਘ ਦੀ ਕਿਉਂ ਉਤਾਰਦੇ ਪਏ ਹੋ, ਜਿਹਦੇ ਰਾਜ ਨੂੰ ਦੁਨੀਆਂ ਯਾਦ ਕਰਦੀ ਹੈ, ਜਿਹਦੇ ਕਰਕੇ ਪੰਜਾਬ ਦੀ ਇੱਕ ਆਈਡੈਂਟੀ ਬਣੀ ਸੀ, ਉਹ ਪੰਜ ਆਪ ਤਾਂ ਹੀ ਆਵਾ ਵਾ ਜਿੱਥੇ ਪੰਜ ਆਪ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਕਾਬਲ ਕੰਧਾਰ ਤੱਕ ਸੀ, ਬਿਲਕੁਲ ਦੋਹਾਂ ਸਾਰਿਆਂ ਨੇ ਮੰਨਿਆ ਜੀ, ਤੇ ਜਦੋਂ ਇੱਥੋਂ ਮੁਗਲ ਆਉਂਦੇ ਸੀ ਥਰ-ਥਰ ਕੰਬਦਾ ਸੀ ਹਿੰਦੁਸਤਾਨ, ਉਹਦਾ ਰਾਜ ਨੇ ਰੋਕਿਆ ਉਹ ਮਹਾਰਾਜਾ ਰਣਜੀਤ ਸਿੰਘ। ਬਿਲਕੁਲ, ਅਫਗਾਨਿਸਤਾਨ ਤੱਕ ਰਾਜ ਜੇਕਰ ਕੀਤਾ ਤਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਕੀਤਾ ਜੀ। ਬਿਲਕੁਲ ਬਿਲਕੁਲ ਬਿਲਕੁਲ, ਇਸੇ ਕਰਕੇ ਤਾਂ ਦੁੱਖ ਹੋਇਆ ਕਿ ਤੁਹਾਨੂੰ ਕੀ ਲੱਗਦਾ ਇਸ ਦੇ ਪਿੱਛੇ ਕੋਈ ਸਾਜ਼ਿਸ਼ ਹੈ? ਬਲੀਵਾਲ ਸਾਹਿਬ, ਕੀ ਤੁਸੀਂ ਕਹਿ ਰਹੇ ਹੋ ਕਿ ਦਿੱਲੀ ਤੋਂ ਹੁਕਮ ਆਏ ਨੇ, ਇਹ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਦੇਖੋ, ਮੈਂ ਤਾਂ ਸਿੰਪਲ ਜੀ ਗੱਲ ਪੁੱਛੀ ਹੈ ਇਹਨਾਂ ਨੂੰ ਕਿ ਕਿਉਂਕਿ ਕੇਜਰੀਵਾਲ ਸਾਹਿਬ ਦੀ ਸੋਚ ਹੋ ਸਕਦੀ ਹੈ ਜਾਂ ਬਾਕੀ ਚੀਜ਼ਾਂ ਹੋ ਸਕਦੀਆਂ, ਇੱਕ ਇਸੇ ਕਰਕੇ ਕਿਹਾ ਕਿ ਪੜ੍ਹੋ ਤੁਸੀਂ ਮਹਾਰਾਜਾ ਰਣਜੀਤ ਸਿੰਘ, ਨਹੀਂ ਪਤਾ ਕਿਉਂਕਿ ਇੱਕ ਜੋ ਆਰਟਿਸਟ ਸੀਗੇ ਨਹੀਂ ਹੁੰਦੀਆਂ ਕਈ ਵਾਰ ਹਿਸਟਰੀ ਦੀਆਂ ਗੱਲਾਂ ਯਾਦ ਕਿ ਉਹਨਾਂ ਦਾ ਕੀ ਕੰਟਰੀਬਿਊਸ਼ਨ ਰਹੀ ਹੈ ਪੰਜਾਬ ਦੇ ਲਈ, ਜਿਹਦੇ ਨਾਲ ਪੂਰੀ ਦੁਨੀਆਂ ਦੇ ਵਿੱਚ ਪੰਜਾਬ ਦਾ ਸਿਰ ਝੁਕ ਸਕਦਾ ਕਿ ਆਪ ਦੇ ਵੱਡੇ ਰੂਲਰ ਜਿਹਨੇ ਪੰਜਾਬ ਨੂੰ ਇੰਨੇ ਸਾਲ ਰਾਜ ਕੀਤਾ, ਚੰਗਾ ਰਾਜ ਕੀਤਾ, ਦੋ ਕੰਟਰੀਆਂ ਨੂੰ ਯੂਨਾਈਟ ਕਰਕੇ ਰੱਖਿਆ, ਵੱਡਾ ਪੰਜਾਬ ਬਣਾਇਆ, ਉਸਦੀ ਇਨਸਲਟ ਪੂਰੀ ਦੁਨੀਆਂ ਦੇ ਵਿੱਚ ਜਾਂਦੀ ਹੈ। ਕਿਤੇ ਆਪਾਂ ਬੁੱਤ ਲਾਉਣ ਦੀ ਗੱਲ ਕਰਦੇ ਹਾਂ ਫਰਾਂਸ ਦੇ ਵਿੱਚ, ਕਿਤੇ ਲੰਡਨ ਦੇ ਵਿੱਚ ਉਹਨਾਂ ਦੀ ਬੁੱਤਾਂ ਲਾਉਣ ਦੀ ਗੱਲ ਕਰਦੇ ਹਾਂ, ਅੱਜ ਪੰਜਾਬ ਦੇ ਵਿੱਚ ਹੀ ਉਹਨਾਂ ਦੀ ਤਸਵੀਰ ਨੂੰ ਸਾਈਡਲਾਈਨ ਕਰਤਾ ਜਾਵੇ, ਫਿਰ ਉਹ ਤਾਂ ਦੁੱਖ ਲੱਗੂਗਾ। ਜਿਹੜਾ ਨਵਾਂ ਮੁੱਖ ਮੰਤਰੀ ਉਹਨੂੰ ਕਹਿ ਰਿਹਾ ਨਾ ਕਿ ਇਹਨੂੰ ਕਰੇ ਦੋਸਤ। ਜੀ ਜੀ, ਬਹੁਤ ਧੰਨਵਾਦ ਪ੍ਰਿਤਪਾਲ ਸਿੰਘ ਬਲੀਏਵਾਲ ਸਾਹਿਬ, ਬਹੁਤ ਧੰਨਵਾਦ। ਪੰਜਾਬ ਲੋਕ ਕਾਂਗਰਸ ਦੇ ਸਪੋਕਸਪਰਸਨ ਪ੍ਰਿਤਪਾਲ ਸਿੰਘ ਬਲੀਏਵਾਲ ਸਾਡੇ ਨਾਲ ਜੁੜੇ ਸਨ। ਉਹਨਾਂ ਨੇ ਇਤਰਾਜ਼ ਜਤਾਇਆ ਹੈ, ਸਖਤ ਭਾਸ਼ਾ ਦੇ ਵਿੱਚ ਉਹਨਾਂ ਨੇ ਇਤਰਾਜ਼ ਜਤਾਇਆ ਹੈ ਕਿ ਭਗਵੰਤ ਮਾਨ ਹੋਰਾਂ ਨੇ ਮੁੱਖ ਮੰਤਰੀ ਬਣਦੇ ਸਾਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਤਸਵੀਰ ਨੂੰ ਉਤਰਵਾ ਦਿੱਤਾ ਹੈ ਦਫ਼ਤਰ ਦੇ ਵਿੱਚੋਂ। ਪਰ ਹਾਲੇ ਅਸੀਂ ਮੁੜ ਤੋਂ ਕਹਿ ਰਹੇ ਹਾਂ ਕਿ ਆਮ ਆਦਮੀ ਪਾਰਟੀ ਦੀ ਇਸ ਸੰਬੰਧੀ ਕੋਈ ਵੀ ਸਫਾਈ ਨਹੀਂ ਆਈ ਹੈ, ਕੋਈ ਸਪਸ਼ਟੀਕਰਨ ਇਸ ਸੰਬੰਧੀ ਨਹੀਂ ਆਇਆ ਹੈ। ਕੀ ਕਹਿਣਗੇ ਭਗਵੰਤ ਮਾਨ? ਮੀਡੀਆ ਜ਼ਰੂਰ, ਅਸੀਂ ਵੀ ਕੋਸ਼ਿਸ਼ ਕਰਾਂਗੇ ਆਪਣੇ ਮਾਧਿਅਮ ਰਾਹੀਂ ਪੁੱਛਣ ਦੀ, ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਨੇ ਜਾਂ ਮੁੱਖ ਮੰਤਰੀ ਨੇ। ਪਰ ਫਿਲਹਾਲ ਸੁਭਾਸ਼ ਸ਼ਰਮਾ ਨੇ ਟਵੀਟ ਕੀਤਾ ਹੈ, ਪ੍ਰਿਤਪਾਲ ਸਿੰਘ ਬਲੀਏਵਾਲ ਸਪੋਕਸਪਰਸਨ ਨੇ ਪੰਜਾਬ ਲੋਕ ਕਾਂਗਰਸ ਦੇ, ਉਹਨਾਂ ਨੇ ਇਸ ਗੱਲ 'ਤੇ ਇਤਰਾਜ਼ ਜਤਾਇਆ ਹੈ ਕਿ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ, ਜਿਨ੍ਹਾਂ ਦਾ ਨਾਂ ਅਸੀਂ ਬੇਹੱਦ ਰਿਸਪੈਕਟ ਨਾਲ ਲੈਂਦੇ ਹਾਂ, ਜਿਨ੍ਹਾਂ ਨੇ ਖਾਲਸਾ ਰਾਜ ਸਿੱਖ ਰਾਜ ਪਹਿਲਾਂ ਸਥਾਪਿਤ ਕੀਤਾ, ਜਿਨ੍ਹਾਂ ਦੇ ਰਾਜ ਦੇ ਵਿੱਚ ਬਿਨਾਂ ਭੇਦਭਾਵ ਤੋਂ ਰਾਜ ਪ੍ਰਬੰਧ ਚਲਾਇਆ ਜਾਂਦਾ ਸੀ, ਅਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਹੀ ਸੀ, ਜਿਸ ਕਰਕੇ ਜੇਕਰ ਅੰਗਰੇਜ਼ਾਂ ਨੇ ਭਾਰਤ 'ਤੇ 200 ਸਾਲ ਰਾਜ ਕੀਤਾ ਪਰ ਪੰਜਾਬ 'ਤੇ ਸਿਰਫ 100 ਸਾਲ ਰਾਜ ਕਰ ਸਕੇ। ਤਾਂ ਦੱਸ ਦਈਏ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਤਸਵੀਰ ਜਿਹੜੀ ਹੈ ਉਹ ਇਲਜ਼ਾਮ ਲੱਗ ਰਹੇ ਨੇ ਆਮ ਆਦਮੀ ਪਾਰਟੀ 'ਤੇ ਕਿ ਉਹ ਤਸਵੀਰ ਉਤਰਵਾਈ ਗਈ ਹੈ, ਕਿ ਉਹ ਤਸਵੀਰ ਉਤਰਵਾਈ ਗਈ ਹੈ CMO ਆਫਿਸ ਦੇ ਵਿੱਚੋਂ, ਚੀਫ ਮਿਨਿਸਟਰ ਆਫਿਸ ਦੇ ਵਿੱਚੋਂ ਤਸਵੀਰ ਜਿਹੜੀ ਆ ਉਹ ਉਤਰਵਾਈ ਗਈ ਹੈ, ਜਿਸ ਦੀ ਥਾਂ 'ਤੇ ਡਾਕਟਰ BR ਅੰਬੇਦਕਰ ਅਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਤਸਵੀਰ ਲਾਈ ਗਈ ਹੈ। ਹਾਲਾਂਕਿ ਡਾਕਟਰ BR ਅੰਬੇਦਕਰ ਵੀ ਉਨੇ ਹੀ ਰਿਸਪੈਕਟਫੁੱਲ ਨੇ, ਸਰਦਾਰ ਭਗਤ ਸਿੰਘ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਵੀ, ਜਿਨ੍ਹਾਂ ਨੇ ਆਜ਼ਾਦੀ ਦੀ ਲੜਾਈ ਦੇ ਵਿੱਚ ਮੁੱਖ ਭੂਮਿਕਾ ਨਿਭਾਈ, 23 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਫਾਂਸੀ ਦਾ ਰੱਸਾ ਚੁੰਮਿਆ,
ਡਾਕਟਰ ਬੀ ਆਰ ਅੰਬੇਦਕਰ ਨੇ ਊਚ ਨੀਚ ਨੂੰ ਖਤਮ ਕਰਨ ਦੇ ਲਈ, ਬਰਾਬਰਤਾ ਨੂੰ ਖਤਮ, ਜਿਹੜੇ ਬਰਾਬਰਤਾ ਲਿਆਉਣ ਦੇ ਲਈ, ਊਚ ਨੀਚ ਨੂੰ ਖਤਮ ਕਰਨ ਲਈ ਆਪਣਾ ਸਾਰਾ ਜੀਵਨ ਲਾ ਦਿੱਤਾ, ਸੰਵਿਧਾਨ ਦੀ ਰਚਨਾ ਕੀਤੀ। ਅਤੇ ਡਾਕਟਰ ਬੀ ਆਰ ਅੰਬੇਦਕਰ ਵੀ ਬਹੁਤ ਸਨਮਾਨਿਤ ਨੇ, ਰਿਸਪੈਕਟਫੁੱਲ ਨੇ। ਅਤੇ ਦੂਜੇ ਪਾਸੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਜੇਕਰ ਤਸਵੀਰ ਲਾਈ ਗਈ ਹੈ ਤਾਂ ਉਹ ਸਹੀ ਨਹੀਂ ਹੈ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਤਸਵੀਰ ਲੱਗੀ ਰਹਿਣੀ ਚਾਹੀਦੀ ਸੀ, ਡਾਕਟਰ ਬੀ ਆਰ ਅੰਬੇਦਕਰ ਜਾਂ ਸਰਦਾਰ ਭਗਤ ਸਿੰਘ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਤਸਵੀਰ ਲਾਉਣ ਦੇ ਵਿੱਚ ਕੋਈ ਇਤਰਾਜ਼ ਨਹੀਂ ਹੈ। ਹਾਲਾਂਕਿ ਮੈਂ ਮੁੜ ਤੋਂ ਦੁਹਰਾ ਰਿਹਾ ਕਿ ਆਮ ਆਦਮੀ ਪਾਰਟੀ ਨੇ ਇਸ ਸੰਬੰਧੀ ਕੋਈ ਸਪਸ਼ਟੀਕਰਨ ਹਾਲੇ ਨਹੀਂ ਦਿੱਤਾ ਕਿ ਵਾਕਈ ਉਹ ਤਸਵੀਰ ਹਟਾਈ ਗਈ ਹੈ, ਕਿ ਵਾਕਈ ਹੀ ਉਸ ਤਸਵੀਰ ਦੀ ਥਾਂ 'ਤੇ ਹੋਰ ਤਸਵੀਰ ਲਾਈ ਗਈ ਹੈ। ਜੇਕਰ ਅਜਿਹਾ ਇਹ ਤਾਂ ਹੋ ਸਕਦਾ ਕਿ ਦੁਬਾਰਾ ਤੋਂ ਮਹਾਰਾਜਾ ਰਣਜੀਤ ਸਿੰਘ ਦੀ ਤਸਵੀਰ ਲਾਈ ਜਾਵੇ, ਪਰ ਜ਼ਰੂਰ ਆਮ ਆਦਮੀ ਪਾਰਟੀ, ਖਾਸ ਕਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਇਸ 'ਤੇ ਸਪਸ਼ਟੀਕਰਨ ਦੇਣਗੇ। ਹਾਲੇ ਤੱਕ ਉਹਨਾਂ ਦਾ ਕੋਈ ਇਸ 'ਤੇ ਟਵੀਟ ਜਾਂ ਇਸ 'ਤੇ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਹੈ, ਪਰ ਇਹ ਕੱਲ੍ਹ ਤੋਂ ਵਿਵਾਦ ਚੱਲ ਰਿਹਾ ਹੈ। ਜਦੋਂ ਭਗਵੰਤ ਮਾਨ ਹੋਰਾਂ ਨੇ ਮੁੱਖ ਮੰਤਰੀ ਦਾ ਅਹੁਦਾ ਸੰਭਾਲਿਆ, ਸਿਗਨੇਚਰ ਕੀਤੇ, ਤਾਂ ਪਿੱਛੇ ਜਿਹੜੀ ਤਸਵੀਰ ਨਜ਼ਰ ਆ ਰਹੀ ਹੈ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਉਸ ਦੇ ਵਿੱਚ ਡਾਕਟਰ ਬੀ ਆਰ ਅੰਬੇਦਕਰ ਅਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਤਸਵੀਰ ਹੈ। ਤਾਂ ਪਹਿਲਾਂ ਇਹ ਵੀ ਕਿਹਾ ਜਾ ਰਿਹਾ ਸੀ, ਜਦੋਂ ਇਹ ਫੋਟੋ ਸੋਸ਼ਲ ਮੀਡੀਆ 'ਤੇ ਆਈ ਤਾਂ ਉਦੋਂ ਇਹ ਕਿਹਾ ਜਾ ਰਿਹਾ ਸੀ ਕਿ ਇਹ ਦੋਵੇਂ ਦਫ਼ਤਰ ਵੱਖ ਵੱਖ ਨੇ, ਜਿੱਥੇ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਬੈਠੇ ਨੇ ਉਹ ਦਫ਼ਤਰ ਹੋਰ ਦਫ਼ਤਰ ਹੈ, ਜਿੱਥੇ ਮਹਾਰਾਜਾ ਰਣਜੀਤ ਸਿੰਘ ਦੀ ਤਸਵੀਰ ਲੱਗੀ ਹੋਈ ਹੈ ਉਹ ਹੋਰ ਦਫ਼ਤਰ ਹੈ। ਪਰ ਹੁਣ ਭਾਰਤੀ ਜਨਤਾ ਪਾਰਟੀ ਦੇ ਜਨਰਲ ਸਕੱਤਰ ਸੁਭਾਸ਼ ਸ਼ਰਮਾ ਨੇ ਟਵੀਟ ਕੀਤਾ ਹੈ ਅਤੇ ਪੰਜਾਬ ਲੋਕ ਕਾਂਗਰਸ ਦੇ ਵੱਲੋਂ ਵੀ ਟਵੀਟ ਕੀਤਾ ਗਿਆ। ਪ੍ਰਿਤਪਾਲ ਸਿੰਘ ਬਲੀਏਵਾਲ ਸਪੋਕਸਪਰਸਨ ਨੇ, ਉਹਨਾਂ ਨਾਲ ਸਾਡੀ ਗੱਲ ਵੀ ਹੋਈ ਹੈ, ਉਹਨਾਂ ਨੇ ਵੀ ਇਸ ਗੱਲ 'ਤੇ ਇਤਰਾਜ਼ ਜਤਾਇਆ ਹੈ। ਤਾਂ ਦੱਸ ਦਈਏ ਕਿ ਸੋਸ਼ਲ ਮੀਡੀਆ 'ਤੇ ਇਹ ਵਿਵਾਦ ਹੈ, ਬਹੁਤ ਸਾਰੇ ਲੋਕ ਹੱਕ ਦੇ ਵਿੱਚ, ਬਹੁਤ ਸਾਰੇ ਲੋਕ ਵਿਰੋਧ ਦੇ ਵਿੱਚ ਕਮੈਂਟਸ ਕਰ ਰਹੇ ਨੇ, ਪਰ ਆਪੋ ਆਪਣਾ ਜਿਹੜਾ ਕਿਸੇ ਦੀ ਵੀ ਸਮਝ ਹੈਗੀ ਆ ਜਾਂ ਹਰ ਇੱਕ ਨੂੰ ਅਧਿਕਾਰ ਵੀ ਹੈਗਾ ਹੈ ਆਪੋ ਆਪਣੀ ਰਾਏ ਰੱਖਣ ਦਾ, ਪਰ ਇਸ ਗੱਲ 'ਤੇ ਆਲੋਚਨਾ ਜ਼ਰੂਰ ਹੈ ਜੇ ਅਜਿਹਾ ਹੈ, ਇਹ ਅਜਿਹਾ ਹੈ ਜਾਂ ਨਹੀਂ ਹੈ ਇਹ ਵੀ ਹਾਲੇ ਸਪਸ਼ਟ ਨਹੀਂ ਹੋਇਆ ਹੈ। ਪਰ ਤੁਹਾਨੂੰ ਦੱਸ ਰਹੇ ਹਾਂ ਕਿ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਖਿਲਾਫ਼ ਪੰਜਾਬ ਲੋਕ ਕਾਂਗਰਸ ਨੇ ਅਤੇ ਭਾਰਤੀ ਜਨਤਾ ਪਾਰਟੀ ਨੇ ਸਵਾਲ ਚੁੱਕੇ ਨੇ ਕਿ ਟਵੀਟ ਕੀਤਾ ਹੈ ਕਿ ਮਹਾਰਾਜਾ ਰਣਜੀਤ ਸਿੰਘ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜਿਨ੍ਹਾਂ ਦੇ ਸ਼ਾਸਨ ਨੂੰ ਯਾਦ ਕੀਤਾ ਜਾਂਦਾ ਹੈ ਹਮੇਸ਼ਾ, ਅਤੇ ਪਹਿਲਾ ਸਿੱਖ ਰਾਜ, ਪਹਿਲਾ ਖਾਲਸਾ ਰਾਜ ਉਹਨਾਂ ਨੇ ਸਥਾਪਿਤ ਕੀਤਾ, ਕਾਬਲ ਕੰਧਾਰ ਤੱਕ ਰਾਜ ਕੀਤਾ, ਉਹਨਾਂ ਦੇ ਬਹਾਦਰੀ ਦੀਆਂ ਗੱਲਾਂ ਹੁੰਦੀਆਂ ਨੇ, ਉਹਨਾਂ ਦੇ ਜਰਨੈਲ ਹਰੀ ਸਿੰਘ ਨਲੂਏ ਦੇ ਗੱਲਾਂ ਹੁੰਦੀਆਂ ਨੇ ਕਿ ਮਹਾਰਾਜਾ ਰਣਜੀਤ ਸਿੰਘ ਨੇ ਕਿਵੇਂ ਮਿਸਲਾਂ ਨੂੰ ਇਕੱਠਾ ਕਰਕੇ ਇੱਕ ਰਾਜ ਸਥਾਪਿਤ ਕੀਤਾ, ਸਿੱਖ ਰਾਜ ਸਥਾਪਿਤ ਕੀਤਾ ਜਿਸ ਦੇ ਵਿੱਚ ਕੋਈ ਭੇਦਭਾਵ ਨਹੀਂ ਸੀ। ਤਾਂ ਹੁਣ ਉਹਨਾਂ ਦੀ ਤਸਵੀਰ ਦੇ ਲਾਹਿਆ ਜਾਣਾ ਸਹੀ ਨਹੀਂ ਹੈ, ਇਹ ਕਹਿਣਾ ਹੈ ਭਾਜਪਾ ਦਾ ਅਤੇ ਪੰਜਾਬ ਲੋਕ ਕਾਂਗਰਸ ਦਾ। ਹਾਲਾਂਕਿ ਇਸ ਦੀ ਸੱਚਾਈ ਕੀ ਹੈ ਕਿ ਵਾਕਈ ਹੀ ਤਸਵੀਰ ਹਟਾਈ ਗਈ ਹੈ ਮੁੱਖ ਮੰਤਰੀ ਦਫ਼ਤਰ ਦੇ ਵਿੱਚੋਂ, ਇਹ ਬਿਹਤਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੀ ਦੱਸ ਸਕਦੇ ਨੇ। ਹਾਲੇ ਤੱਕ ਉਹਨਾਂ ਦੀ ਸਪਸ਼ਟੀਕਰਨ ਜਿਹੜਾ ਇਹ ਸਾਹਮਣੇ ਨਹੀਂ ਆਇਆ, ਪਰ ਇੱਕ ਵੀਡੀਓ ਤੁਹਾਨੂੰ ਫੁੱਲ ਵਿੰਡੋ ਕਰਕੇ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿਸ ਤਸਵੀਰ ਦੇ ਵਿੱਚ ਭਗਵੰਤ ਮਾਨ ਬੈਠੇ ਨੇ ਉਸ ਤਸਵੀਰ ਦੇ ਨਾਲ ਇੱਕ ਕੈਪਟਨ ਅਮਰਿੰਦਰ ਸਿੰਘ ਸਾਬਕਾ ਮੁੱਖ ਮੰਤਰੀ ਦੀ ਵੀ ਵੀਡੀਓ ਵਾਇਰਲ ਹੋ ਰਹੀ ਹੈ। ਉਹ ਵੀਡੀਓ ਇਸੇ ਢੰਗ ਦੀ ਲੱਗ ਰਹੀ ਹੈ ਕਿ ਜਿਵੇਂ ਜਦੋਂ ਭਗਵੰਤ ਮਾਨ ਨੇ ਜਿਸ ਥਾਂ 'ਤੇ ਕੁਰਸੀ 'ਤੇ ਬੈਠ ਕੇ ਅਹੁਦਾ ਸੰਭਾਲਿਆ ਹੈ ਤਾਂ ਜਿਹੜੀ ਕੈਪਟਨ ਅਮਰਿੰਦਰ ਸਿੰਘ ਦੀ ਵੀ ਵੀਡੀਓ ਹੈ ਉਹ ਉਸੇ ਦਫ਼ਤਰ ਦੀ ਹੈ। ਉਹ ਵੀਡੀਓ ਤੁਹਾਨੂੰ ਦਿਖਾਉਂਦੇ ਹਾਂ ਕਿਸ ਢੰਗ ਦੇ ਨਾਲ ਉਹ ਪੂਰੀ ਜਿਹੜੀ ਵੀਡੀਓ ਹੈ ਜਿਸ ਦੇ ਵਿੱਚ ਤਸਵੀਰ ਮਹਾਰਾਜਾ ਰਣਜੀਤ ਸਿੰਘ ਦੀ ਨਜ਼ਰ ਆ ਰਹੀ ਹੈ ਤਾਂ ਕੀ ਇਹ ਤਸਵੀਰ ਉਤਰਵਾਈ ਗਈ ਹੈ, ਉਸ ਦੀ ਥਾਂ 'ਤੇ ਉਹ ਤਸਵੀਰ ਲਾਈ ਗਈ ਹੈ, ਇਹ ਵੱਡਾ ਸਵਾਲ ਹੈ। ਤਾਂ ਦੱਸ ਦਈਏ ਕਿ ਭਗਵੰਤ ਮਾਨ ਇਸ 'ਤੇ ਸਪਸ਼ਟੀਕਰਨ ਦੇਣਗੇ ਜਲਦੀ ਹੀ ਜਾਂ ਕਿਹੜੀ ਤਸਵੀਰ ਕਿੱਥੇ ਲੱਗੀ ਹੋਈ ਹੈ ਇਸ ਸੰਬੰਧੀ ਜ਼ਰੂਰ, ਕਿਉਂਕਿ ਲੋਕਾਂ ਦੇ ਜਿਹੜੇ ਖਦਸ਼ੇ ਨੇ ਜਾਂ ਜਿਹੜੀ ਉਹਨਾਂ ਦੀ ਚਿੰਤਾ ਹੈ ਜਾਂ ਜਿਹੜੇ ਉਹਨਾਂ ਦੇ ਸ਼ੰਕੇ ਨੇ ਉਹ ਜ਼ਰੂਰ ਦੂਰ ਹੋ ਜਾਣਗੇ। ਪਰ ਤੁਹਾਨੂੰ ਦੱਸਦੇ ਹਾਂ ਕਿ ਭਾਜਪਾ ਦੇ ਵੱਲੋਂ ਅਤੇ ਪੰਜਾਬ ਲੋਕ ਕਾਂਗਰਸ ਦੇ ਵੱਲੋਂ ਇਸ 'ਤੇ ਸਵਾਲ ਚੁੱਕੇ ਗਏ ਨੇ। ਦੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇੱਕ ਪਾਸੇ ਕੈਪਟਨ ਅਮਰਿੰਦਰ ਸਿੰਘ ਦੀ ਵੀਡੀਓ ਹੈ, ਦੂਜੇ ਪਾਸੇ ਭਗਵੰਤ ਮਾਨ ਹੋਰਾਂ ਦੇ ਸਿਗਨੇਚਰ ਕਰਨ ਦੀ ਜਦੋਂ ਅਹੁਦਾ ਸੰਭਾਲ ਰਹੇ ਸੀ ਮੁੱਖ ਮੰਤਰੀ ਦਾ ਉਹ ਤਸਵੀਰ ਹੈ। ਇੱਕ ਤਸਵੀਰ ਕੈਬਨਿਟ ਦੀ ਵੀ ਹੈ ਜਿੱਥੇ ਕੈਬਨਿਟ ਮੀਟਿੰਗ ਹੁੰਦੀ ਹੈ ਉਸ ਥਾਂ ਦੀ ਵੀ ਹੈ, ਉੱਥੇ ਮਹਾਰਾਜਾ ਰਣਜੀਤ ਸਿੰਘ ਦੀ ਤਸਵੀਰ ਤੁਹਾਨੂੰ ਸਾਫ਼ ਆ ਰਹੀ ਜਿਹੜੀ ਦਿਖ ਰਹੀ ਹੋਵੇਗੀ। ਪਰ ਦੂਜੇ ਪਾਸੇ ਪੰਜਾਬ ਲੋਕ ਕਾਂਗਰਸ ਨੇ ਕਈ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਜਿਸ ਦੇ ਵਿੱਚ ਚਰਨਜੀਤ ਸਿੰਘ ਚੰਨੀ ਨਜ਼ਰ ਆ ਰਹੇ ਨੇ, ਉੱਥੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਤਸਵੀਰ ਬੈਕਗ੍ਰਾਊਂਡ ਦੇ ਵਿੱਚ ਹੈ, ਕੈਪਟਨ ਅਮਰਿੰਦਰ ਸਿੰਘ ਹੋਣ ਜਾਂ ਪ੍ਰਕਾਸ਼ ਸਿੰਘ ਬਾਦਲ ਹੋਣ, ਕਈ ਤਸਵੀਰਾਂ ਦੇ ਵਿੱਚ ਜਿਹੜੀਆਂ ਨੇ ਉਹ ਮਹਾਰਾਜਾ ਰਣਜੀਤ ਸਿੰਘ ਤੁਹਾਨੂੰ ਪਿੱਛੇ ਫੋਟੋ ਦੇ ਵਿੱਚ ਜਿਹੜੀ ਲੱਗੀ ਦੇਖੀ ਜਾ ਸਕਦੀ ਹੈ। ਪਰ ਜਿਹੜੀ ਭਗਵੰਤ ਮਾਨ ਹੋਰਾਂ ਦੀ ਫੋਟੋ ਹੈ ਉਸ ਦੇ ਵਿੱਚ ਬੈਕਗ੍ਰਾਊਂਡ 'ਤੇ ਡਾਕਟਰ ਬੀ ਆਰ ਅੰਬੇਦਕਰ ਅਤੇ ਭਗਤ ਸਿੰਘ ਹੋਰਾਂ ਦੀ ਤਸਵੀਰ ਹੈ, ਕਿ ਇਹ ਸਹੀ ਹੈ ਇਸ 'ਤੇ ਹਾਲੇ ਸਪਸ਼ਟੀਕਰਨ ਆਉਣਾ ਬਾਕੀ ਹੈ, ਪਰ ਸੋਸ਼ਲ ਮੀਡੀਆ 'ਤੇ ਇਸ ਨੂੰ ਲੈ ਕੇ ਆਲੋਚਨਾ ਜ਼ਰੂਰ ਹੋ ਰਹੀ ਹੈ।